ਟਾਈਮ ਸੀ ਟਾਟਾ ਗਰੁੱਪ ਦੇ ਨੈਕਸਟ ਚੇਅਰਮੈਨ ਅਨਾਉਂਸ ਕਰਨ ਦਾ। ਮਿਸਟਰ JRD ਟਾਟਾ ਨੇ 52 ਇਅਰਸ ਤੋਂ ਬਾਅਦ ਸਟੈਪ ਡਾਊਨ ਕਰਨ ਦਾ ਡਿਸੀਜਨ ਲੈ ਲਿਆ ਸੀ। ਬਹੁਤ ਸੀਨੀਅਰ ਮੈਨੇਜਰਸ ਜਿਨ੍ਹਾਂ ਦਾ ਈਅਰਸ ਦਾ ਐਕਸਪੀਰੀਅੰਸ ਸੀ ਗਰੁੱਪ ਵਿੱਚ ਚੇਅਰਮੈਨ ਦੀ ਪੋਸਟ ਮਿਲ ਸਕਦੀ ਸੀ ਉਹਨਾਂ ਨੂੰ, ਬਟ JRD ਟਾਟਾ ਦੇ ਮਾਈਂਡ ਵਿੱਚ ਇੱਕ ਡਿਫਰੈਂਟ ਪਲਾਨ ਸੀ। ਪਲਾਨ ਜਿਹੜਾ ਗਰੁੱਪ ਲਈ ਬਹੁਤ ਅਨਐਕਸਪੈਕਟਿਡ ਅਤੇ ਸ਼ੌਕਿੰਗ ਸੀ, ਐਸਪੈਸ਼ਲੀ ਰੂਸੀ ਮੋਦੀ ਲਈ ਜਿਹਨੇ ਟਾਟਾ ਸਟੀਲ ਸਕਸੈਸਫੁਲੀ ਲੀਡ ਕੀਤੀ ਸੀ ਅਤੇ ਜਿਹਨੂੰ ਬਹੁਤ ਇਨਸਾਈਡਰਸ ਨੇ ਐਕਸਪੈਕਟ ਕੀਤਾ ਸੀ ਐਜ਼ ਦ ਨੈਕਸਟ ਚੇਅਰਮੈਨ। ਐਂਡ ਮੀਟਿੰਗ ਵਿੱਚ ਫਾਈਨਲ ਚੇਅਰਮੈਨ ਅਨਾਉਂਸ ਹੋਏ ਮਿਸਟਰ ਰਤਨ ਟਾਟਾ। See, Tatas are blessed by God. Mr. Ratan Tata is truly an icon of the automotive and the business world. In 1937 ਬ੍ਰਿਟਿਸ਼ ਰੂਲ ਦੇ ਟਾਈਮ ਤੇ ਇੱਕ ਪਾਰਸੀ ਫੈਮਿਲੀ 'ਚ ਮਿਸਟਰ ਟਾਟਾ ਦਾ ਬਰਥ ਹੋਇਆ। When I was 7, my father and mother separated, which is not so common in those days. And both my brother and I were brought up by my grandmother, who played a very significant role in my early life. ਮਿਸਟਰ ਰਤਨ ਟਾਟਾ ਆਪਣੀ ਗ੍ਰੈਂਡਮਦਰ ਦੇ ਬਹੁਤ ਕਲੋਜ਼ ਸੀਗੇ ਐਂਡ ਮੋਸਟਲੀ ਚਾਈਲਡਹੁੱਡ ਉਹਨਾਂ ਨਾਲ ਹੀ ਸਪੈਂਡ ਕੀਤਾ ਸੀ, ਬਟ ਡੈਸਟਨੀ ਉਹਨਾਂ ਨੂੰ ਬਹੁਤ ਦੂਰ ਲੈ ਕੇ ਜਾ ਰਹੀ ਸੀ। US ਦੇ ਵਨ ਆਫ ਦ ਬੈਸਟ ਆਈਵੀ ਲੀਗ ਸਕੂਲ My father wanted me to go to England. He wanted me to be a chartered accountant as he had been. And I was the rebel who wanted to go to the United States, and I wanted to study architecture and engineering. So he didn't like it. I think Mr. Tata just ਇੱਕ normal student ਸੀ ਯੂਨੀਵਰਸਿਟੀ 'ਚ, ਮੀਨਿੰਗ ਟਾਟਾ ਨੇਮ ਵਾਲੀ ਕੋਈ ਐਡਵਾਂਟੇਜ ਨਹੀਂ ਸੀ ਉੱਥੇ। ਗ੍ਰੈਜੂਏਸ਼ਨ ਤੋਂ ਬਾਅਦ ਹੈਪੀਲੀ ਇੰਪਲੋਇਡ US ਵਿੱਚ ਐਂਡ ਮਿਸਟਰ ਟਾਟਾ ਦਾ ਕੋਈ ਇੰਟੈਂਸ਼ਨ ਨਹੀਂ ਸੀ ਇੰਡੀਆ ਵਾਪਸ ਆਉਣ ਦਾ। ਬਟ ਇੱਕ ਟਰਨਿੰਗ ਪੁਆਇੰਟ ਲਾਈਫ ਵਿੱਚ ਆਇਆ ਐਂਡ ਵਾਪਸ ਜਾਣਾ ਪਿਆ। My grandmother brought me back. She was old, she was ailing, and she wanted to see me again. And she appealed to me. In those days, even telephone calls were hard. You know, you had to book a call, and they weren't an everyday thing. And she appealed to me, and it touched me, and so I went back. ਬੈਕ ਟੂ ਇੰਡੀਆ ਤੇ ਬਹੁਤ ਇਵੈਂਟਸ ਅਨਐਕਸਪੈਕਟਿਡ ਤੇ ਸ਼ੌਕਿੰਗ ਸੀ ਮਿਸਟਰ ਟਾਟਾ ਲਈ। I mean US ਦੀ ਟੌਪ ਯੂਨੀਵਰਸਿਟੀ ਤੋਂ ਗ੍ਰੈਜੂਏਟ, ਵੈਲ ਇੰਪਲੋਇਡ ਐਂਡ ਲਾਸਟ ਨੇਮ ਟਾਟਾ। ਆਈ ਗੈਸ ਉਹ ਕੋਈ ਹਾਇਰ ਲੈਵਲ ਪੋਜੀਸ਼ਨ ਐਕਸਪੈਕਟ ਕਰ ਰਹੇ ਸੀ ਇੰਡੀਆ ਵਿੱਚ, ਬਟ no. I was told to stay in an apprentice hostel, and I worked on the shop floor for 6 months in telco, and then for a couple of years in Tisco on the shop floor. I was attached to various production departments. I was in the blast furnaces, near the furnace, in the steel melting shops. We knew every nook and cranny of the Tisco works. It was terrible at that time. ਬਟ ਇਹ ਪੋਜੀਸ਼ਨ ਨਾਲ ਉਹਨਾਂ ਦੀ ਅੰਡਰਸਟੈਂਡਿੰਗ ਸੈਟਅਪ ਹੋਈ ਕਿ ਬਿਜ਼ਨਸ ਬੇਸ ਲੈਵਲ ਤੇ ਕਿੱਦਾਂ ਵਰਕ ਕਰਦਾ ਹੈ। ਸ਼ਾਪ ਫਲੋਰ ਵਰਕਰਸ ਦੇ ਸਾਈਕੋਲੋਜੀ ਐਂਡ ਵਰਕਿੰਗ ਸਟਾਈਲ ਨੂੰ ਕੈਚ ਕਰਨ 'ਚ ਹੈਲਪ ਕੀਤੀ। 10 years ਡਿਫਰੈਂਟ ਸੈਕਸ਼ਨਸ ਕੰਮ ਕਰਨ ਤੋਂ ਬਾਅਦ ਮੇਜਰ ਰਿਸਪੌਂਸਿਬਿਲਿਟੀਜ਼ ਦਿੱਤੀ ਗਈ ਮਿਸਟਰ ਟਾਟਾ ਨੂੰ 2 ਕੰਪਨੀਜ਼ ਟਰਨ ਅਰਾਊਂਡ ਕਰਨ ਲਈ ਜਿਹੜੀਆਂ ਸਫਰ ਕਰਦੀਆਂ ਪਈਆਂ ਸੀ ਉਸ ਟਾਈਮ, ਨੈਲਕੋ ਐਂਡ ਐਕਸਪ੍ਰੈਸ ਮਿਲ। And perhaps the change came when I got involved with Nelco, which was a small electronic company that nobody wanted to. That was when things started to really become both challenging and interesting. That's when I started to join. After that, I never looked at going back.
ਇਹ ਸਾਰੇ ਐਕਸਪੀਰੀਅੰਸ ਤੋਂ ਬਾਅਦ ਮਿਸਟਰ ਟਾਟਾ ਨੇ ਇਹ ਤਾਂ ਸਮਝ ਲਿਆ ਸੀ ਕਿ ਗਰੁੱਪ ਲਈ ਇੱਕ ਸਟ੍ਰੈਟੇਜਿਕ ਪਲਾਨ ਰੈਡੀ ਕਰਨਾ ਪਏਗਾ ਉਸ ਦੀ ਲੌਂਗ ਟਰਮ ਗਰੋਥ ਲਈ। ਐਂਡ ਰੀਅਲ ਚੇਂਜ ਆਇਆ 1991 ਚ ਜਦੋਂ ਉਹ ਗਰੁੱਪ ਦੇ ਚੇਅਰਮੈਨ ਅਨਾਉਂਸ ਹੋ ਗਏ। ਸੋ ਬੇਸਿਕਲੀ ਗਰੁੱਪ ਦੇ ਵਿੱਚ ਸਾਰੀਆਂ ਕੰਪਨੀਜ਼ ਇੰਡੀਪੈਂਡੈਂਟਲੀ ਆਪਰੇਟ ਕਰ ਰਹੀਆਂ ਸੀ ਤੇ ਡਿਸੀਜਨ ਮੇਕਿੰਗ ਵੀ ਇੰਡੀਪੈਂਡੈਂਟ ਸੀ। ਮਿਸਟਰ ਟਾਟਾ ਨੇ ਸਾਰੀਆਂ ਕੰਪਨੀਜ਼ ਨੂੰ ਇੱਕ ਸੈਂਟਰਲ ਕੰਟਰੋਲ ਦੇ ਅੰਡਰ ਆਰਗੇਨਾਈਜ਼ ਕੀਤਾ। ਬੇਸਿਕਲੀ ਇੱਕ ਵੇਵ ਸੀ ਕਿ ਥਿੰਕ ਲਾਈਕ ਅ ਗਰੁੱਪ ਟੂ ਬਿਲਡ ਐਨ ਐਮਪਾਇਰ। ਗਰੁੱਪ ਦੇ ਪਲਾਨਸ ਵਿੱਚ ਇੱਕ ਮੇਜਰ ਪੁਆਇੰਟ ਸੀ ਗਲੋਬਲ ਐਕੁਜ਼ੀਸ਼ਨਸ, ਜਿਹੜੀਆਂ ਕਿ ਸਟਾਰਟ ਹੋਈਆਂ ਇੱਕ ਬ੍ਰਿਟਿਸ਼ ਬ੍ਰਾਂਡ ਦੇ ਨਾਲ ਤੇ ਵਿਦਿਨ 9 years 30 ਇੰਟਰਨੈਸ਼ਨਲ ਕੰਪਨੀਜ਼ ਐਕਵਾਇਰ ਕਰ ਲਈਆਂ ਟਾਟਾ ਗਰੁੱਪ ਨੇ। ਐਂਡ ਇਹਨਾਂ ਚੋਂ ਇੱਕ ਕੰਪਨੀ ਨੇ ਮਿਸਟਰ ਟਾਟਾ ਨੂੰ ਪੋਸਟਰ ਬॉय ਬਣਾਤਾ ਦ ਗਲੋਬਲ ਇੰਡੀਅਨ ਟੇਕਓਵਰ ਦਾ, ਜਿਹੜੀ ਸੀ Two Ford brands, Land Rover and Jaguar, are potentially on the block and have attracted half a dozen suitors ranging from private equity firms such as Cerberus and Blackstone to Indian auto companies like Tata Motors and Mahindra. That's right. Earlier today, we were given to believe by sources that Ratan Tata's deal savvy had indeed pushed Tata Motors ahead of everyone else in the race for Land Rover and Jaguar. ਬਹੁਤ ਐਨਾਲਿਸਟ ਨੇ ਇਸ ਐਕੁਜ਼ੀਸ਼ਨ ਨੂੰ ਐਕਸਪੈਂਸਿਵ ਮਿਸਟੇਕ ਕਿਹਾ ਸੀ, ਬਟ 2010 ਤੱਕ ਲੈਂਡ ਰੋਵਰ ਐਂਡ ਜੈਗੁਆਰ ਪ੍ਰੋਫਿਟੇਬਲ ਬ੍ਰਾਂਡ ਬਣ ਗਏ ਸੀ ਐਂਡ ਮਿਸਟਰ ਟਾਟਾ ਦੀ ਬੈਟ ਪੇਡ ਆਫ ਵੈਲ। 1961 ਸ਼ੌਪ ਫਲੋਰ ਤੋਂ ਸਟਾਰਟ ਐਂਡ ਫਾਈਨਲੀ 2010 ਚ ਮਿਸਟਰ ਟਾਟਾ ਨੇ ਆਪਣੀ ਰਿਟਾਇਰਮੈਂਟ ਅਨਾਉਂਸ ਕਰਤੀ ਐਂਡ ਨੈਕਸਟ ਚੇਅਰਮੈਨ ਦੀ ਸਰਚ ਵਿੱਚ ਲੱਗ ਗਏ ਗਰੁੱਪ ਦੇ ਬੋਰਡ ਦੇ ਨਾਲ। ਲੌਂਗ ਸਰਚ ਤੋਂ ਬਾਅਦ ਚੇਅਰਮੈਨ ਫਾਈਨਲ ਸੀ ਐਂਡ ਉਹ ਸੀ ਕੋਈ ਆਊਟਸਾਈਡ ਆਫ ਟਾਟਾ ਫੈਮਿਲੀ। The Tata Group has now announced that Cyrus Mistry, who is the younger son of Palanji Mistry, as you may be aware, Palanji Mistry owns 18.5% shares in Tata Sons. He is going to take over as the deputy chairman. And when in December 2012, when Mr. Ratan Tata retires, when he assumes the age of 75, it will be Mr. Cyrus Mistry who will take over the company. ਬਟ ਆਫਟਰ 4 years ਸਾਇਰਸ ਮਿਸਟਰੀ ਨੂੰ ਰਿਮੂਵ ਕਰ ਦਿੱਤਾ ਗਿਆ ਚੇਅਰਮੈਨ ਦੀ ਪੋਜੀਸ਼ਨ ਤੋਂ, ਗਰੁੱਪ ਦੇ ਨਾਲ ਵਰਕਿੰਗ ਸਟਾਈਲ ਡਿਫਰੈਂਸ ਤੇ ਡਿਸਐਗਰੀਮੈਂਟ ਕਰਕੇ। In a surprise move, Tata Sons removed Cyrus Mistry as its chairman of Tata Sons and appointed Ratan Tata as interim chairman. ਤੇ ਹੁਣ ਫਾਈਨਲ ਐਨ ਚੰਦਰਸੇਖਰਨ ਅਪਾਇੰਟ ਹੋ ਗਏ ਬੌਸ ਐਟ ਟਾਟਾ ਸਨਸ।